पहले तो जनाब शुक्रिया अदा करने हैं देसी भाई ना जेड़े इत्थे आए ने। नहीं जी शुक्रिया ली केड़ी गल है जनाब, मैं हाजिर हाँ, तुसी साडे गवांडी हो इत्थे रहंदे हो तो तुसी बुलाया ते मैं क्यों ना आवां, क्यों ए नहीं हो सकदा जनाब। नहीं ये जनाब ए तुसन माशाल्लाह आई है ते अच्छा पन है देसी पन है कि तुसा अज मैं फोन किया ते मैं आख्या जी तुसा जनाब क्लीयर ते करो ना गल नूं। बिल्कुल जी, क्योंकि ना गल्लां वधदियां वधदियां पता नहीं कित्थे तक पहुंच जांदियां ने। मैं ते जिहड़ा बंदा प्यार मुहब्बत नाल बुलांदा मैं चला जांदा, ते मैं कदे गरूर ते कीता ही नहीं। ते असां यकीन करो उत्थे मेरे जाण दा कोई मकसद भी नहीं सी, मैं किसे नाल गया सी उत्थे वीडियो बनाण, ते उन्हां इक अपनी कंपनी खोली सी बड़े प्यार नाल, कहा देसी भाई तुसीं आओ, मैं कहा बिल्कुल हाजिर हाँ जनाब। वो मैनूं घरों लै के गए, मेरे कोल गड्डी नहीं सी ते बच्चा मेरा गड्डी लै के गया सी। उन्हां कहा देसी भाई तुसीं टेंशन ना करो, असीं तुहानूं लै जावांगे घरों ते ला भी जावांगे। ते वीडियो असी बनाई उत्थे सारा कुछ होया, रोटी टुकर खादा उन्होंने नाल बह के, बड़ा हसी मजाक होया। ते उन्हां दी खाए सी भाई असा गल कीती है उत्थे, ते तुसी साडे नाल चलो मुबशर सदीक नूं मिलन। मैनूं ये नहीं समझ लगी देसी पाए कि तुसां असां जिस तरह तुहानूं जाणदे आ जनाब इतने अरसे तों जी जी, तू पाकिस्तान दा जाणदे आ इत्थे वी जाणदे आ, जिहड़ी तुसां गल कीती है जनाब कि ओह गुस्से हो गए तुसीं वी गल बात कर रहे इस किस्म ने बंदे नो तुसीं जनाब तुसां नी जिंदगी। देखो जी इज्जत नाल इज्जत है, जितना भी बंदा अगे होवे ना वड्डा ते हर बंदे नू अपनी इज्जत प्यारी हुंदी है। ते फिर मैं की दसां उत्थे असीं गए, गल होई सी उन्हां बगैर गल कीते, किसे दे घर कोई बंदा वड़दा नहीं अजकल, ते गल होई सी उन्हां कीती सी। ते मैं उन्हां नू मजबूर, उन्हां मैनू मजबूर कीता भाई आओ लाजमी चलो, मैं भाई जी रहण दो तुसीं हो, ते मैं फिर चला गया उन्हां दे नाल, उन्हां मजबूर कीता होई जांदे होए उदू हो जांगे ते फिर असीं तुहानूं घर वी ला जांगे। ते किसे बंदे फरमाइश कीती सी उन्हां नूं बर्मिंगम च लाजमी जाया जे तुसीं, ते मजबूरन मैनूं लै गए ते अंदर फिर बैठे असीं, जिहड़ी दो चार सारी दुनिया गल्लां वेखियां ने, कुछ मेरे बारे च कीतियां ने, कुछ खिलाफ ही कीतियां ने गल्लां। नहीं मैं एक दो वीडियो होर वी तकियां जनाब उस च, ते ओह बंदे कह रहे कि नहीं ये जिहड़ा ना अपनी वीडियो दी मशहूरी वास्ते गए उत्थे, तुसीं जाके उन्हां नाल गल कीती है कि ਅਸੀਂ ਆਪਣੀ ਵੀਡੀਓ ਬਣਾ ਰਹੇ ਹਾਂ ਤੇ ਤੁਸੀਂ ਤੁਹਾਡੇ ਕੋਲ ਇੰਟਰਵਿਊ ਵਗੈਰਾ ਲੈ ਰਹੇ ਹੋ। ਦੇਖੋ ਜੀ ਪਹਿਲੀ ਤੇ ਗੱਲ ਹੈ ਮਸ਼ਹੂਰੀ ਮੈਨੂੰ ਚਾਹੀਦੀ ਕੋਈ ਨਹੀਂ, ਅਲਹਮਦੁਲਿਲਾ ਜਿਤਨੇ ਭੈਣ ਭਰਾ ਮੈਨੂੰ ਪਸੰਦ ਕਰਦੇ ਨੇ ਉਹ ਐਜ਼ ਅ ਦੇਸੀ ਜੱਟ ਪਸੰਦ ਕਰਦੇ ਨੇ। ਮੇਰੀ ਟੁੱਟੀ ਫੁੱਟੀ ਜੀ ਵੀਡੀਓ ਹੁੰਦੀਆਂ ਨੇ ਉਹਨਾਂ ਦਾ ਇੱਕ ਕੁਕਿੰਗ ਦਾ ਚੈਨਲ ਹੈ ਤੇ ਦੂਜੇ ਦਾ ਵਲੋਗਿੰਗ ਦਾ ਚੈਨਲ ਹੈ, ਮੇਰਾ ਉਹਨਾਂ ਨਾਲ ਕੋਈ ਦੂਰ ਦੂਰ ਤੱਕ ਜੋੜ ਰਲਦਾ ਹੀ ਨਹੀਂ। ਤੇ ਮੈਂ ਤਾਂ ਉੱਥੇ ਯਕੀਨ ਕਰੋ ਵੀਡੀਓ ਵੀ ਤੇ ਸੈਲਫੀ ਵੀ ਨਹੀਂ ਸੀ ਬਣਾਉਣ ਗਿਆ, ਤੇ ਜਿਹੜੀਆਂ ਗੱਲਾਂ ਉਹ ਕਰ ਰਹੇ ਸੀ ਅੰਦਰ ਬੈਠਾ ਨਾ, ਤੇ ਉਹ ਇੰਝ ਹੀ ਲੱਗ ਰਿਹਾ ਸੀ ਜਨਾਬ ਉਹਦਾ ਦਿਲ ਨਹੀਂ ਕਰਦਾ ਕਿਸੇ ਨਾਲ ਗੱਲਬਾਤ ਕਰੇ। ਤੇ ਸ਼ਾਇਦ ਉਹਨੂੰ ਕਿਸੇ ਦੱਸ ਦਿੱਤਾ ਸੀ ਇਹ ਦੇਸੀ ਆਇਆ ਇਹਦਾ ਵੀ ਯੂਟਿਊਬ ਚੈਨਲ ਹੈ, ਕਿਉਂਕਿ ਬ੍ਰੈਡਫੋਰਡ ਦੇ ਅੰਦਰ ਮੈਨੂੰ ਕਾਫੀ ਲੋਕ ਜਾਣਦੇ ਨੇ ਐਜ਼ ਅ ਦੇਸੀ ਜੱਟ, ਤੇ ਅੱਗੇ ਪਿੱਛੇ ਦੇ ਇਲਾਕੇ ਵੀ ਕਾਫੀ ਜਾਣਦੇ ਨੇ ਬਈ ਬੰਦਾ ਵੀਡੀਓ ਤੇ ਮਾਸ਼ਾਅੱਲਾ ਜਨਾਬ ਸਾਨੂੰ ਪਤਾ ਹੈ ਹੁਣ ਤੁਹਾਡੇ ਹਜ਼ਾਰਾਂ ਦੇ ਹਿਸਾਬ ਨਾਲ ਕਿੰਨੇ ਹਜ਼ਾਰਾਂ ਦੇ ਹਿਸਾਬ ਨਾਲ ਸਬਸਕ੍ਰਾਈਬਰ ਵਿਊਜ਼ ਸਾਰਾ ਕੁਛ ਹਰ ਬੰਦਾ ਉਹ, ਬਲਕਿ ਸਾਨੂੰ ਪੁੱਛਦੇ ਨੇ ਜੀ ਉਹ ਤੁਸੀਂ ਦੇਸੀ ਜੱਟ ਸਾਹਿਬ ਨੂੰ ਜਾਣਦੇ ਹੋ ਕਿਉਂਕਿ ਅਸਾਂ ਵੀ ਤੁਹਾਡੀ ਮੂਵੀ 'ਚ ਇੱਕ ਦੋ ਦਫ਼ਾ ਆਏ ਹਾਂ। ਇਹ ਸਭ ਤੁਹਾਡੀ ਪਿਆਰ ਮੁਹੱਬਤ ਹੈ ਜੀ, ਅਸੀਂ ਜਿਹੜਾ ਬੰਦਾ ਮਿਲਦਾ ਅਸੀਂ ਆਪਣੇ ਵੀਡੀਓ 'ਚ ਹੀ ਲੈ ਕੇ ਆਉਂਦੇ ਕਰ, ਅਤੇ ਸਾਡਾ ਚੈਨਲ ਜਿਹੜਾ ਜੀ ਆਪਣੀ ਕਮਿਊਨਿਟੀ ਵਾਸਤੇ, ਅਸੀਂ ਆਪਣੀ ਕਮਿਊਨਿਟੀ ਵਾਸਤੇ ਕੰਮ ਕਰਦੇ ਹਾਂ ਜਿਤਨੇ ਆਪਣੇ ਪ੍ਰਦੇਸ਼ ਦੇ ਅੰਦਰ ਰਹਿੰਦੇ ਨੇ। ਮੈਂ ਚਾਹੁੰਦਾ ਮੇਰੇ ਚੈਨਲ ਦੇ ਜ਼ਰੀਏ ਦੁਨੀਆ ਨੂੰ ਪਤਾ ਲੱਗੇ ਜੀ ਸਾਡੇ ਭੈਣ ਭਰਾ ਕਿਹੋ ਜਿਹਾ ਕੰਮ ਕਰਦੇ ਨੇ, ਕਿਹੜੀਆਂ ਮਿਹਨਤਾਂ ਕਰਦੇ ਨੇ। ਅਤੇ ਅਸੀਂ ਅੰਦਰ ਕਾਫੀ ਦੇਰ ਬੈਠੇ ਰਹੇ, ਕੀ ਹੋਇਆ ਤਾਂ 5 ਮਿੰਟ ਵੀ ਨਹੀਂ ਹੋਣੇ ਤਕਰੀਬਨ ਬੈਠੇ, ਅਤੇ ਉੱਥੇ ਫਿਰ ਹੈ ਜੀ ਕੋਈ ਉਹਦੇ ਮਤਲਬ ਦੀ ਗੱਲਾਂ ਨਹੀਂ ਸੁਣਵੇਰੀਆਂ, ਨਹੀਂ ਸੁਣ ਲੱਗਦੀਆਂ ਜਨਾਬ। ਮੈਂ ਕੋਈ ਗੱਲਾਂ ਕਰਾਂ ਜਵਾਬ ਦਿੰਦਾ ਸੀ, ਕੁਝ ਨਹੀਂ ਸੀ ਦਿੰਦਾ। ਮੈਂ ਕਿਹਾ ਚਲੋ ਮਿੱਟੀ ਪਾਓ, ਬੰਦੇ ਨੂੰ ਪਤਾ ਲੱਗ ਹੀ ਜਾਂਦਾ, ਜਿੱਦਾਂ ਵੀ ਬੰਦਾ ਬੇਵਕੂਫ ਹੋਵੇ ਨਾ ਤਾਂ ਸਮਝ ਹੀ ਜਾਂਦਾ ਅਗਲਾ ਬੰਦਾ ਕਿਹੜੀ ਗੱਲ ਤੂੰ ਬੋਲ ਰਿਹਾ। ਉਹਨਾਂ ਜਾਣਾ ਸੀ, ਮੈਂ ਚਲੋ ਬਾਹਰ ਨਿਕਲ ਆਏ, ਅਸੀਂ ਖੁਦਾ ਹਾਫਿਜ਼ ਕੀਤਾ। ਨਹੀਂ ਅਸਲ ਅਸਲ ਪ੍ਰੋਬਲਮ ਤੇ ਜਿਹੜੀ ਤੁਹਾਡੀ ਪਹਿਲੀ ਵੀਡੀਓ ਦੇਖੀ ਹੈ ਉਸੀ ਤੇ ਇਹ ਪਤਾ ਚੱਲਿਆ ਕਿ ਮੁਬਸ਼ਰ ਸਾਹਿਬ ਠੀਕ ਤਰੀਕੇ ਨਾਲ ਮਿਲੇ ਨੇ, ਜਿਹੜਾ ਜ਼ੇਨ ਜਿਹਦੇ ਨਾਲ ਜਦੋਂ ਤੁਸੀਂ ਉਹ ਕੁਐਸਚਨ ਕੀਤਾ ਕਿ ਜਨਾਬ ਉਹ ਜ਼ੇਨ ਭਾਈ ਨਾਲ ਮਿਲਣਾ ਹੈ ਤੇ ਉਹ ਅਸਲ ਮਸਲਾ ਉੱਥੋਂ ਕੋਈ ਸ਼ੁਰੂ ਹੋਇਆ। ਮੈਂ ਦੱਸਦਾ ਜਨਾਬ ਅੱਗੇ ਸਟੋਰੀ, ਅੱਗੇ ਪੂਰਾ ਸਿਸਟਮ ਮੈਂ ਦੱਸ ਚੁੱਕਿਆ, ਤਾਂ ਕਿਉਂਕਿ ਜਿਸ ਟਾਈਮ ਅਸੀਂ ਬਾਹਰ ਨਿਕਲਿਆ ਬਾਹਰ ਬਾਰਿਸ਼ ਵੀ ਹੋ ਰਹੀ ਸੀ ਮਾੜੀ ਮਾੜੀ, ਅਸੀਂ 3 ਬੰਦੇ ਸੀ ਤੇ ਜਿਹੜਾ ਇੱਕ ਬੰਦਾ ਸੀ ਨਾ ਅਸੀਂ ਗੱਡੀ ਕੋਲ, ਮੈਂ ਪਹਿਲੇ ਆਇਆ ਉੱਧਰ ਤੇ ਚਿੱਟੀ ਗੱਡੀ ਸੀ ਪਹਿਲੇ, ਤੇ ਉਸ ਝੂਠ ਮਾਰਿਆ ਜ਼ੈਨ ਭਾਈ ਕਿਧਰੇ ਗਿਆ ਬਾਹਰ, ਮੈਂ ਵੀ ਆਇਆ ਚਲੋ ਗਿਆ ਹੋਣਾ। ਜਦੋਂ ਮੈਂ ਗੱਡੀ 'ਚ ਵੇਖਿਆ ਲਾਈਟ ਬਾਲ ਕੇ ਕੋਈ ਸ਼ਾਇਦ ਚੈੱਕ ਕਰ ਰਿਹਾ ਸੀ, ਜੂਈ ਮੈਂ ਆਇਆ ਅੱਗੇ ਬੰਦੇ ਤੋਂ ਖੁਸ਼ ਹੁੰਦਾ ਬਈ ਵੇਖੋ ਜੀ ਇਤਨੇ ਵੱਡੇ ਸਾਹਮਣੇ ਮਿਲ ਗਿਆ। ਮੈਂ ਨਹੀਂ ਸੀ ਸੋਚਿਆ ਕਿ ਉਸ ਝੂਠ ਮਾਰਿਆ, ਮੈਂ ਅੱਗੇ ਹੋਇਆ ਮਿਲਣ ਵਾਸਤੇ, ਲਾਈਟ ਗੱਡੀ ਦੀ ਬੰਦ ਕਰ ਦਿੱਤੀ, ਦਿਲ ਹਜ਼ਾਰੀ ਹੋਈ ਉੱਥੇ। ਮੈਂ ਕਿਹਾ ਮੁਬਸ਼ਰ ਭਾਈ ਕੋਈ ਨਹੀਂ ਮਿਲਣ ਦਿਓ ਸਾਨੂੰ, ਕਹਿੰਦਾ ਨਹੀਂ ਮਾਦਰ ਚਾਹ ਅਸੀਂ ਜਾਣਾ, ਮੁਲਾਕਾਤ ਨਹੀਂ ਹੋ ਸਕਦੀ। ਮੈਂ ਤਾਂ ਚੁੱਪ ਕਰ ਗਿਆ, ਉੱਥੇ ਖਲੋ ਗਿਆ। ਤੇ ਇਹ ਹਕੀਕਤ ਹੈ ਕਿਉਂਕਿ ਇਹ ਕੰਮ ਹੋਣਾ ਸੀ, ਇਹ ਫੱਡਾ ਪੈਣਾ ਸੀ, ਕਿਉਂਕਿ ਜਿਹੜਾ ਤੀਜਾ ਬੰਦਾ ਸਾਡੇ ਨਾਲ ਸੀ ਨਾ ਉਹ ਪਿੱਛੇ ਗੱਲਾਂ ਕਰਨ ਲੱਗ ਗਿਆ, ਜਿਹੜੇ ਜਿਨ੍ਹਾਂ ਦੇ ਘਰ ਆਏ ਸੀ ਨਾ ਉਹਨਾਂ ਦੇ ਬੇਟੇ ਦੇ ਨਾਲ, ਕਿਉਂ ਤਲਕ ਵਾਸਤਾ ਨਿਕਲ ਆਇਆ। ਅਸੀਂ ਖਲੋ ਗਏ, ਸਾਡੀ ਗੱਡੀ ਬੰਦ, ਮਾੜੀ ਮਾੜੀ ਬਾਰਿਸ਼ ਰਹਿ ਗਈ, ਤੇ ਆਪਣਾ ਮੁਬਸ਼ਰ ਭਾਈ ਵੀ ਕੋਲ ਹੀ ਆ ਗਏ ਉੱਥੇ, ਉਹਨਾਂ ਦੀ ਵੀ ਗੱਡੀ ਸਾਹਮਣੇ ਸੀ।
ਜ਼ੇਨ ਗੱਡੀ 'ਚ ਬੈਠਾ ਸੀ, ਫਿਰ ਮੈਂ ਪਿਆਰ ਨਾਲ ਕਿਹਾ ਜਿਵੇਂ ਹੱਸ ਕੇ, ਮੈਂ ਮੁਬਸ਼ਰ ਭਾਈ ਕੋਈ ਨਹੀਂ। ਮਾਸ਼ਾਅੱਲਾ ਤੁਹਾਡੀ ਮੁਸਕਰਾਹਟ ਤੇ ਵੈਸੇ ਹਰ ਵਕਤ ਹੁੰਦੀ ਹੈ ਤੁਹਾਡੇ। ਬਸ ਅੱਲਾਹ ਤਾਲਾ ਨੇ ਇਹੀ ਇੱਕ ਦਿੱਤੀ ਹੈ ਨੈਚੁਰਲੀ ਮੁਸਕਰਾਹਟ, ਕੋਈ ਬਣੀ ਬਣਾਈ ਤੇ ਹੈ ਨਹੀਂ। ਮੈਂ ਹੱਸ ਕੇ ਕਿਹਾ ਮੁਬਸ਼ਰ ਭਾਈ ਕੋਈ ਨਹੀਂ ਮੁਲਾਕਾਤ ਹੋ ਜਾਂਦੀ, ਬੰਦੇ ਦੀ ਖਾਹਿਸ਼ ਹੁੰਦੀ, ਉਹਨੇ ਪਾਕਿਸਤਾਨ ਨੂੰ ਆਏ ਨੇ, ਫਿਰ ਕੀ ਪਤਾ ਨਸੀਬਾਂ 'ਚ ਮੁਲਾਕਾਤ ਹੋਵੇ ਨਾ ਹੋਵੇ। ਮੈਂ ਤੇ ਇਸ ਕਰਕੇ ਉਹ ਅੱਗੋਂ ਫਿਰ ਜਨਾਬ ਉਸ ਤੂੰ ਤੂੰ ਮੈਂ ਕਾਫੀ ਕੀਤੀ, ਮੈਂ ਸ਼ੁੱਕ ਜਿਹਾ ਹੋ ਗਿਆ। ਮੈਂ ਇਹ ਬੰਦਾ ਯਾਰ ਵੀਡੀਓ ਦੇ ਅੰਦਰ ਹੋਰ ਤੇ ਵੀਡੀਓ ਤੋਂ ਬਾਹਰ ਹੋਰ ਜਿਹਾ ਲੱਗਦਾ। ਫਿਰ ਮੈਂ ਚੰਗੀਆਂ ਸੁਣਾਈਆਂ, ਯਕੀਨ ਕਰੋ ਹਰ ਇੱਕ ਬੰਦੇ ਨੂੰ ਆਪਣੀ ਇੱਜ਼ਤ ਪਿਆਰੀ ਹੁੰਦੀ ਹੈ। ਮੈਂ ਉਸ ਵਾਸਤੇ ਨਹੀਂ ਸੀ ਖਲੋਤਾ, ਕਹਿੰਦਾ 4 ਵਾਰੀ ਖੁਦਾ ਹਾਫਿਜ਼ ਕੀਤਾ। ਮੈਂ ਇਹ ਉਹਦੇ ਲਫ਼ਜ਼ ਦੱਸੇ ਸੀ ਜਿਹੜੇ ਉਸ ਸਾਨੂੰ ਕਹੇ ਨੇ, ਹਾਲਾਂਕਿ ਇੱਕ ਦਫ਼ਾ ਖੁਦਾ ਹਾਫਿਜ਼ ਹੋਇਆ, ਅਸੀਂ ਬਾਹਰ ਆ ਗਏ, ਅਸੀਂ ਤਾਂ ਉੱਥੇ ਖਲੋਤੇ ਸੀ ਜਿਸ ਕੋਲ ਗੱਡੀ ਦੀ ਚਾਬੀ ਸੀ, ਉੱਧਰ ਗੱਪਾਂ ਮਾਰ ਰਿਹਾ ਸੀ। ਅੱਛਾ ਨਹੀਂ, ਤੁਸੀਂ ਇਹ ਦੱਸੋ ਕਿ ਜ਼ੇਨ ਨਾ ਤੁਹਾਡੀ ਮੁਲਾਕਾਤ ਹੋਈ ਨਹੀਂ ਬਿਲਕੁਲ? ਉਹ ਇਹ 2 ਮਿੰਟ ਦਾ, 2 ਮਿੰਟ ਦਾ ਕਹਿੰਦਾ 2 ਗਜ਼ ਦਾ ਫਾਸਲਾ, ਇਹ ਗੱਡੀ ਕੋਲ ਖਲੋਤੀ ਅੰਦਰ ਕੋਲ ਹੀ ਸੜਕ ਤੇ, ਤੇ ਮੈਂ ਹੀ ਇਹ ਫੁੱਟਪਾਥ ਤੇ ਖਲੋਤਾ, ਉੱਥੋਂ ਬੰਦਾ ਨਹੀਂ ਮਿਲ ਸਕਦਾ। ਕੀ ਹੋਇਆ? ਉਹ ਕਹਿ ਦਿੰਦਾ ਭਾਈ ਮੁਬਸ਼ਰ ਭਾਈ ਕੋਈ ਨਹੀਂ, ਦਰਵਾਜ਼ੇ ਥੱਲੇ ਕਰ ਲੈ, ਸਲਾਮ ਹੀ ਲੈਣਾ ਸੀ। ਤੁਸੀਂ ਖਾਲੀ ਸਲਾਮ ਹੀ ਕਰਨਾ ਸੀ ਨਾ, ਤੁਸੀਂ ਇੰਟਰਵਿਊ ਵਗੈਰਾ ਤੇ ਨਹੀਂ ਸੀ ਲੈਣਾ ਜ਼ੈਨ ਕੋਲ? ਯਕੀਨ ਕਰੋ ਨਾ ਮੈਂ ਉੱਥੇ ਵੀਡੀਓ ਬਣਾਉਣ ਗਿਆ ਸੀ, ਨਾ ਮੈਂ ਉੱਥੇ ਸੈਲਫੀ ਲੈਣ ਗਿਆ ਸੀ, ਨਾ ਮੈਨੂੰ ਕੋਈ ਸ਼ੌਕ ਸੀ ਮੈਂ ਵੀ ਫੇਮਸ ਹੋਵਾਂਗਾ, ਇਹਨਾਂ ਦੇ ਨਾਲ ਵੀਡੀਓ ਆਏਗੀ ਮੇਰੀ ਤੇ ਮੈਂ ਫੇਮਸ ਹੋਵਾਂਗਾ। ਤੇ ਯਕੀਨ ਕਰੋ ਕੋਈ ਐਸੀ ਗੱਲ ਵੀ ਨਹੀਂ ਸੀ, ਤੇ ਸੈਲਫੀ ਵੀ ਜ਼ਬਰਦਸਤੀ ਭਾਈ ਹੋਰਾਂ ਦਵਾਈ ਉੱਥੋਂ ਨਾ, ਉਹਨਾਂ ਕਿਹਾ ਲੈ ਲਓ ਸੈਲਫੀ। ਮੈਂ ਆਹ ਬੰਦਾ ਸਿੱਧੇ ਮੂੰਹ ਗੱਲ ਨਹੀਂ ਕਰਨਾ ਚਾਹੁੰਦਾ, ਸੈਲਫੀ ਲੈ ਕੇ ਕੀ ਕਰਨਾ? ਮੈਂ ਆਹ ਚਲੋ ਹੁਣ ਇਸਰਾਰ ਕਰਨ, ਮੈਂ ਇੱਕ ਸੈਲਫੀ ਲੈ ਲਈ, ਤਾਂ ਹੀ ਮੈਂ ਵੀਡੀਓ ਦੇ ਅੰਦਰ ਉਹ ਫੋਟੋ ਵੀ ਵਿਖਾਇਆ ਸੀ। ਮੈਂ ਇਹਨਾਂ ਲੋਕ ਸਮਝਣ ਕੇ ਦੇਸੀ ਝੂਠ ਮਾਰਿਆ, ਖਾਲੀ ਐਵੇਂ ਹੀ ਆਪਣਾ ਨਾਮ ਬਣਾਉਣ ਵਾਸਤੇ, ਮੈਨੂੰ ਕੋਈ ਸ਼ੌਕ ਨਹੀਂ ਨਾਮ ਨਹੀਂ। ਝੂਠ ਤੇ ਅਸੀਂ ਉਹਦੀ ਗਵਾਹੀ ਦੇ ਸਕਦੇ ਹਾਂ ਕਿ ਅਸੀਂ ਜਨਾਬ ਜਿੰਨਾ ਅਰਸਾ ਹੋ ਗਏ, ਤੁਸੀਂ ਜਨਾਬ ਆਪਣੀ ਹਰ ਕਿਸਮ ਦਾ ਕੰਮ ਕੀਤਾ, ਆਪਣੇ ਹਲਾਲ ਕਮਾਈ ਖਾਧੀ, ਨਾ ਕਿਸੇ ਨਾਲ ਗਲਤ ਕਲਾਮੀ ਕੀਤੀ, ਨਾ ਕਿਸੇ ਨਾਲ ਝੂਠ ਮਾਰਿਆ, ਨਾ ਬੋਲਿਆ, ਤੇ ਉਸੇ ਵਜ੍ਹਾ ਤੋਂ ਮੈਂ ਵੀ ਥੋੜ੍ਹਾ ਜਿਹਾ ਹੈਰਾਨ ਹੋਇਆ ਕਿ ਜਿਹੜੀ ਹੈ ਵੀਡੀਓ ਆ ਰਹੀਆਂ ਹਨ, ਬੰਦੇ ਕਹਿ ਰਹੇ ਜੀ ਨਹੀਂ ਨਹੀਂ ਹੈ, ਉਹ ਬੰਦੇ ਅੱਛੇ ਨੇ। ਤੇ ਦੇਖੋ ਜੀ, ਅਸੀਂ ਤੁਹਾਡੀ ਜੀ ਨੂੰ ਜੀ ਹੁੰਦੀ ਹੈ, ਅਗਰ ਕੋਈ ਜੀ ਕਰਕੇ ਬੁਲਾਏਗਾ, ਲੋਕ ਕਹਿੰਦੇ ਨੀ ਤੁਸੀਂ ਮੂੰਹ ਚੱਕ ਕੇ ਲੱਗੇ, ਕੌਣ ਜਾਂਦਾ ਮੂੰਹ ਚੱਕ ਕੇ ਜਨਾਬ? ਤੇ ਫਿਰ ਉਸ ਜਿਹੜੀ ਕੀਤੀਆਂ, ਫਿਰ ਛੋਟੀ ਛੜਾ ਹੋ ਗਿਆ, ਕਾਫੀ ਕੁਝ ਤਕਰਾਰ ਹੋਇਆ ਉੱਥੇ। ਹੁਣ ਮੈਂ ਕੀ ਪੂਰਾ ਬਿਆਨ ਕਰਾਂ? ਤੇ ਕਹਿੰਦੇ ਨੇ ਪਰੂਫ ਦਿਓ, ਪਰੂਫ ਕੀ ਦਈਏ, ਪਰੂਫ ਇਹੀ ਕਾਫੀ ਹੁੰਦਾ ਜਨਾਬ, ਜੇ ਬੰਦਾ ਸਮਝਣ ਵਾਲਾ ਹੋਵੇ, ਅਕਲਮੰਦ ਵਾਸਤੇ ਇਸ਼ਾਰੇ ਕਾਫੀ ਹੁੰਦਾ। ਤੇ ਜਿਹੜੀ ਉਹਨਾਂ ਕੀਤੀ, ਅੱਲਾਹ ਤਾਲਾ ਉਹਨਾਂ ਨੂੰ ਹਿਦਾਇਤ ਦੇਵੇ। ਤੇ ਅਗਰ ਉਹਨਾਂ ਦੀ ਦਿਮਾਗ 'ਚ ਕਿਸੇ ਪੁੱਠੀ ਮੱਤ ਪਾਈ ਹੈ, ਮੈਂ ਤੁਹਾਨੂੰ ਦੱਸਾਂ ਪਤਾ ਕਿਉਂ? ਅਗਰ ਹੁਣ ਇਹ ਪੂਰੀ ਤਕਰੀਬਨ ਪੂਰੇ ਯੂਟਿਊਬ ਤੇ ਟਿਕਟੋਕ ਤੇ ਇਹ ਗੱਲਾਂ ਹੋ ਰਹੀਆਂ ਨੇ, ਅਗਰ ਉਹ ਲੋਕਾਂ ਨਾਲ ਮਿਲਦੇ, ਮੈਂ ਨਹੀਂ ਕਹਿੰਦਾ ਮੇਰੇ ਨਾਲ ਮਿਲੋ, ਲੋਕਾਂ ਨਾਲ ਸੈਲਫੀਆਂ ਲੈਂਦੇ, ਵੀਡੀਓ ਬਣਾਉਂਦੇ, ਤੇ ਉਹਨਾਂ ਦਾ ਹੋਰ ਮਿਆਰ ਉੱਚਾ ਹੋਣਾ ਸੀ। ਇੱਕ ਵਰਲਡ, ਪੂਰੀ ਦੁਨੀਆਂ 'ਚ ਬਹੁਤ ਅੱਛਾ ਮੈਸੇਜ ਜਾਣਾ ਸੀ ਮੁਬਸ਼ਰ ਭਾਈ ਯੂਕੇ ਦੇ ਅੰਦਰ ਆਏ। ਵੇਖ ਲਓ ਜੀ, ਲੋਕਲ ਲੋਕਾਂ ਨਾਲ ਕਿਵੇਂ ਮਿਲ ਰਹੇ ਨੇ, ਲੋਕ ਵੀ ਉਹਨਾਂ ਨਾਲ ਬੜੇ ਖੁਸ਼ ਨੇ, ਫੇਸਬੁੱਕ ਤੇ, ਟਵਿੱਟਰ ਤੇ, ਇੰਸਟਾਗ੍ਰਾਮ ਤੇ ਉਹਨਾਂ ਦੇ ਚਰਚੇ ਹੋਣੇ ਸੀ ਦੋਵਾਂ ਭਾਈਆਂ। ਨਹੀਂ, ਉਹ ਤੇ ਬਿਲਕੁਲ ਸਹੀ ਹੈ ਤੁਸੀਂ। ਦੇਖੋ ਜੀ, ਪਿਆਰ ਮੁਹੱਬਤ ਵੰਡਣ ਨਾਲ ਵਧਦੀ ਹੈ, ਘਟਦੀ ਨਹੀਂ। ਅੱਛਾ, ਹੁਣ ਤੁਸੀਂ ਇਹ ਦੱਸੋ ਕਿ ਚਲੋ ਜੋ ਕੁਛ ਹੋ ਗਿਆ ਉਹ ਉਸ ਵਕਤ ਵਾਕਿਆ ਹੋ ਗਿਆ, ਜੋ ਕੁਛ ਉਹ ਵੀ ਜਲਦੀ ਸਨ ਜਾਂ ਜਿਸ ਤਰ੍ਹਾਂ ਵੀ ਆਇਆ ਸੀ ਉਹਨਾਂ ਦਾ ਹੋ ਗਿਆ, ਹੁਣ ਤੁਸੀਂ ਕੀ ਮੈਸੇਜ ਦੇ ਰਹੇ ਹੋ ਉਹਨਾਂ ਵਾਸਤੇ ਵੀ ਤੇ ਵਿਊਅਰਸ ਵਾਸਤੇ ਵੀ? ਮੈਂ ਤਾਂ ਸਾਰਿਆਂ ਨੂੰ ਇਹ ਕਹਿੰਦਾ ਜੀ, ਇੱਕ ਜ਼ਿੰਦਗੀ ਹੈ, ਪਿਆਰ ਮੁਹੱਬਤ ਨਾਲ ਵੰਡੋ, ਨਫ਼ਰਤ ਨਾ ਵੰਡੋ। ਅਗਰ ਤੁਸੀਂ, ਇਨਸਾਨ ਗਲਤੀਆਂ ਕਰਕੇ ਸਿੱਖਦਾ, ਇਨਸਾਨ ਗਲਤੀ ਦਾ ਪੁਤਲਾ ਹੈ, ਕਿਉਂਕਿ ਅਜੇ ਵੀ ਟਾਈਮ ਹੈ ਤੁਹਾਡੇ ਕੋਲ ਜੀ। ਸਾਡੇ ਕੋਲ ਅਗਰ ਕੋਈ ਸਾਨੂੰ ਮਿਲਣ ਆਉਂਦਾ, ਅਸੀਂ ਖੁਸ਼ੀ ਨਾਲ ਮਿਲਦੇ ਹਾਂ, ਬਾਹਰ ਕੋਈ ਮਿਲਦਾ ਬੜੇ, ਅਸੀਂ ਖੁਸ਼ੀ ਨਾਲ ਮਿਲਦੇ ਹਾਂ। ਤੁਸੀਂ ਜਾਓ ਆਪਣੀ ਕਮਿਊਨਿਟੀ ਨਾਲ, ਫੋਟੋਆਂ ਵੀ ਬਣਵਾਓ, ਵੀਡੀਓ ਵੀ ਬਣਵਾਓ, ਤਾਂ ਕਿ ਤੁਹਾਡਾ ਅੱਛਾ ਇੰਪ੍ਰੈਸ਼ਨ ਪੂਰੀ ਦੁਨੀਆ ਜਾਏ। ਤੁਸੀਂ ਐਸੇ ਲੋਕ ਹੋ, ਸਾਡੇ ਪਾਕਿਸਤਾਨ ਨੂੰ ਰਿਪ੍ਰੈਜੈਂਟ ਕਰ ਰਹੇ ਹੋ, ਤੁਹਾਡੀ ਵਜ੍ਹਾ ਨਾਲ ਅਸੀਂ ਅੱਗੇ ਜਾਣਾ ਥਾ, ਤੁਹਾਡੀ ਵਜ੍ਹਾ ਨਾਲ ਲੋਕ ਸਾਨੂੰ ਪਹਿਚਾਣਦੇ ਨੇ। ਵਾਕਿਆ ਜੀ, ਇਹ ਭਾਈ ਮੁਬਸ਼ਰ ਨੇ ਪਾਕਿਸਤਾਨ ਦੇ ਬਹੁਤ ਹੀ ਜ਼ਬਰਦਸਤ ਕੰਮ ਕਰਦੇ ਨੇ। ਅਗਰ ਤੁਸੀਂ ਨੈਗੇਟਿਵ ਚੀਜ਼ਾਂ ਛੋੜ ਕੇ ਜਾਓਗੇ ਇਸ ਕੰਟਰੀ ਦੇ ਅੰਦਰ, ਤੇ ਲੋਕ ਤੁਹਾਨੂੰ ਅੱਛੇ ਮੈਸੇਜ ਨਾਲ ਕਦੇ ਵੀ ਯਾਦ ਨਹੀਂ ਕਰਨਗੇ, ਅਜੇ ਵੀ ਕੁਝ ਵੀ ਨਹੀਂ ਵਿਗੜਿਆ। ਅੱਛਾ, ਇੱਕ ਹੋਰ ਤੁਹਾਡੇ ਕੋਲ ਗੱਲ ਪੁੱਛ ਲਈਏ ਕਿ ਮਾਸ਼ਾਅੱਲਾ ਤੁਸੀਂ ਵੀ ਹੁਣ ਸਟਾਰ ਹੋ, ਬੇਸ਼ੱਕ ਨਹੀਂ ਜੀ ਸਟਾਰ, ਮੈਂ ਆਪਣੇ ਆਪ ਨੂੰ ਨਾ ਮੈਂ ਯੂਟਿਊਬਰ ਮੰਨਦਾ, ਨਾ ਮੈਂ ਸਟਾਰ ਮੰਨਦਾ। ਅੱਛਾ ਚਲੋ ਜੀ, ਤੇ ਤੁਹਾਡੀ ਤੁਸੀਂ ਤੈਨੂੰ ਮੰਨਦੇ, ਲੇਕਿਨ ਵਿਊਅਰਸ ਐਂਡ ਵਿਊਅਰ ਤੁਹਾਨੂੰ ਪਸੰਦ ਵੀ ਕਰਦੇ ਆ, ਪੂਰੀ ਦੁਨੀਆ 'ਚ ਵਿਊਅਰ ਮੈਸੇਜ ਵੀ ਆਉਂਦੇ ਆ। ਬਸ ਇਹ ਤੇ ਪਿਆਰ ਮੁਹੱਬਤ ਹੈ ਉਹਨਾਂ ਦੀ ਵਜ੍ਹਾ ਨਾਲ ਮੈਂ ਆ, ਮੈਂ ਇਕੱਲਾ ਕੁਝ ਵੀ ਨਹੀਂ ਜਨਾਬ। ਤੇ ਕੱਲ ਅਗਰ ਤੁਹਾਨੂੰ ਹੋਰ ਜ਼ਿਆਦਾ ਫੇਮ ਮਿਲ ਜਾਂਦੇ ਆ, ਤੁਹਾਡੇ ਮਿਲੀਅਨ ਵਿਊਅਰਸ ਹੋ ਜਾਂਦੇ ਆ ਸਾਰਾ ਕੁਝ, ਤੇ ਤੁਹਾਨੂੰ ਕੋਈ ਇਸ ਕਿਸਮ ਦਾ ਕੋਈ ਬੰਦਾ ਆਉਂਦਾ ਹੈ, ਤੇ ਤੁਸੀਂ ਤੁਹਾਨੂੰ ਕਹਿੰਦੇ ਜੀ ਅਸੀਂ ਸੈਲਫੀ ਜਾਂ ਤੁਹਾਡੇ ਨਾਲ ਫੋਟੋ ਖਿਚਾਉਣਾ ਜਾਂ ਕੋਈ ਐਸੀ ਚੀਜ਼, ਚਲੋ ਸਾਡੀ ਤੇ ਤੁਹਾਡੇ ਨਾਲ ਵਕ ਸੀ ਤੇ ਤੁਸੀਂ ਨਾ ਨਹੀਂ ਕੀਤੀ, ਤੇ ਬਾਹਰੋਂ ਕੋਈ ਬੰਦਾ ਆਉਂਦਾ ਹੈ ਤੇ ਤੁਹਾਡਾ ਫਿਰ ਉਹਦੇ ਨਾਲ ਕੀ ਰਵੱਈਆ ਹੋਏਗਾ? ਜਿਹੜਾ ਮੇਰਾ ਰਵੱਈਆ ਤੁਹਾਡੇ ਨਾਲ, ਮੇਰਾ ਹਰ ਬੰਦੇ ਨਾਲ ਉਹੀ ਰਵੱਈਆ ਆਉਂਦਾ ਹੈ।
मैं कदे किसी नूं अमीर नहीं समझा, गरीब नहीं समझा, मेरे वास्ते सारे बराबर होंदे ने। मैं खुद देसी जिहा बन्ना, तुसीं वेख्या होणा ज्यादा वीडियो च मैं एक दो कपड़े सेम ही पाए होणे। बाहर यकीन करो लंडन भी गया, अगे पिछे भी गया, बड़ी प्यार मोहब्बत दिती, दिल बड़ा खुश हुंदा क्योंकि उन्हां दी वजह नाल मैं आ जनाब। अगर ओह ना मैनूं वेखण तां मैनूं कौण वेखेगा, घर बह के ते चार दीवार च कोई वेखेगा नहीं। नहीं ओह ते सही है, तुसीं बिलकुल सही गल कीती है, लेकिन बंदे चेंज हो जांदे ने। अल्हम्दुलिल्लाह हुण तक ते मैं, मेरी उम्र हो गई, मैं कदे चेंज नहीं होया। शुरू ला तों लै के हुण तक मैं इंजी आ जनाब, ते इंशाल्लाह अल्लाह ताला मैनूं इंजी रखेगा। कदे मगरूरी कीती नहीं किसी चीज च। चलो जी, मगरूरी अल्लाह ताला ना ही लिया बेहतर है। साडी दुआ जनाब तुहाडे वास्ते, ਤੁਸੀਂ ਇਸ ਤਰ੍ਹਾਂ ਜਨਾਬ ਇਸੇ ਤਰ੍ਹਾਂ ਹੀ ਰਹੋ, ਤੇ ਤੁਹਾਡੇ ਜਨਾਬ ਹੋਰ ਵਿਊਜ਼ ਵੀ ਆਉਣ, ਤੇ ਤੁਹਾਡੀਆਂ ਵੀਡੀਓਜ਼ ਵੀ ਬਹੁਤ ਜ਼ਿਆਦਾ ਬੰਦੇ ਲਾਈਕ ਕਰ ਰਹੇ ਹਨ। ਕੋਈ ਨਹੀਂ, ਮੈਂ ਕਹਿੰਦਾ ਜਿਹੜੇ ਦਿਲ ਨਾਲ ਤਿੰਨ ਚਾਰ ਭੈਣ ਭਰਾ ਮੇਰੀ ਵੀਡੀਓ ਵੇਖਦੇ ਨੇ, ਅਲਹਮਦੁਲਿਲਾ ਕਾਫੀ ਨੇ, ਪਿਆਰ ਮੁਹੱਬਤ ਆਉਂਦੀ ਦਿਲ ਚੋਂ, ਤੇ ਦਿਖਾਵੇ ਵਾਸਤੇ ਮੈਂ ਕੰਮ ਨਹੀਂ ਕਰਦਾ। ਮੈਂ ਜੋ ਕੁਝ ਹੁੰਦਾ, ਅਸੀਂ ਘਰ ਆਪਣੀ ਵੀਡੀਓ ਬਣਾਉਂਦੇ ਹਾਂ, ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਆਪਣੇ ਭੈਣ ਭਰਾਵਾਂ ਦੀ ਚਿਹਰੇ ਤੇ ਮੁਸਕਰਾਹਟ ਲੈ ਕੇ ਆਉਣਾ। ਮੁਸਕਰਾਹਟ ਦੀ ਬੜੀ ਕਮੀ ਹੈ, ਲੋਕਾਂ ਦੀ ਟੈਨਸ਼ਨਾਂ ਬੜੀਆਂ ਨੇ। ਅਸੀਂ ਟੈਨਸ਼ਨਾਂ ਖਤਮ ਕਰਨ ਵਾਸਤੇ ਆਪਣਾ ਚੈਨਲ ਬਣਾਇਆ। ਤੁਸੀਂ ਮੇਰਾ ਚੈਨਲ ਵੇਖ ਲਓ, ਕੋਈ ਪਰਫੈਕਟ ਜਿਹਾ ਚੈਨਲ ਨਹੀਂ, ਜੋ ਕੁਝ ਹੁੰਦਾ ਕੈਮਰੇ ਦੇ ਅੰਦਰ ਹੁੰਦਾ, ਕੈਮਰੇ ਦੇ ਪਿੱਛੇ ਵੀ ਸਾਡੀਆਂ ਉਹੀ ਗੱਲਾਂ ਆਉਂਦੀਆਂ ਨੇ। ਤੇ ਹੱਸਦੇ ਰਹੋ ਤੇ ਵਸਦੇ ਰਹੋ, ਸਾਡਾ ਮੈਸੇਜ ਇਹੀ ਹੈ। ਦੂਸਰਿਆਂ ਵਾਸਤੇ ਕਰੋ, ਆਪਣੇ ਵਾਸਤੇ ਤਾਂ ਸਾਰੇ ਕਰਦੇ ਨੇ, ਕਿਉਂ ਜੀ? ਜ਼ਬਰਦਸਤ ਜੀ, ਜ਼ਬਰਦਸਤ ਮੈਸੇਜ ਹੈ, ਤੇ ਤੁਸੀਂ ਇਸੇ ਤਰ੍ਹਾਂ ਰਹੋ ਜਨਾਬ, ਤੇ ਇਨਸ਼ਾਅੱਲਾ ਸਾਡੀਆਂ ਦੁਆਵਾਂ ਵੀ ਤੁਹਾਡੇ ਨਾਲ ਹਨ, ਤੇ ਪੂਰੀ ਦੁਨੀਆ ਦੀਆਂ ਦੁਆਵਾਂ ਤੁਹਾਡੇ ਨਾਲ ਹਨ। ਬਹੁਤ ਸ਼ੁਕਰੀਆ ਜਨਾਬ। ਜਿਹੜਾ ਬੰਦਾ ਇਸ ਤਰ੍ਹਾਂ ਮਗਰੂਰੀ ਤੋਂ ਬਗੈਰ ਜਨਾਬ ਰਹੇਗਾ, ਮਗਰੂਰੀ ਨਹੀਂ ਕਰਨੀ ਚਾਹੀਦੀ। ਅੱਲਾਹ ਤਾਲਾ ਜੇ ਕੋਈ ਚੀਜ਼ ਦਿੰਦਾ, ਅੱਲਾਹ ਤਾਲਾ ਵਾਪਸ ਵੀ ਲੈ ਸਕਦਾ ਹੈ। ਬੇਸ਼ੱਕ, ਕਿਉਂਕਿ ਅਸੀਂ ਬਣੇ ਹੋਏ ਹਾਂ ਆਵਾਮ ਦੀ ਵਜ੍ਹਾ ਨਾਲ। ਅਗਰ ਆਵਾਮ ਹੈ ਤੇ ਅਸੀਂ ਹਾਂ, ਅਗਰ ਆਵਾਮ ਸਾਨੂੰ ਵੇਖਣਾ ਛੋੜ ਦੇਵੇ, ਸਾਡੇ ਭੈਣ ਭਰਾ ਵੇਖਣਾ ਛੋੜ ਦੇਣ, ਤੇ ਅਸੀਂ ਜ਼ੀਰੋ ਤੇ ਆ ਜਾਵਾਂਗੇ, ਸਾਨੂੰ ਕੋਈ ਬੰਦਾ ਮੂੰਹ ਵੀ ਨਹੀਂ ਲਾਏਗਾ। ਤੇ ਛੋਟੀ ਆਵਾਮ ਨੂੰ ਨਾਲ ਲੈ ਕੇ ਚੱਲੋ, ਜਿਨ੍ਹਾਂ ਦੀ ਵਜ੍ਹਾ ਨਾਲ ਅਸੀਂ ਖੜੇ ਹਾਂ। ਜ਼ਬਰਦਸਤ ਜੀ, ਤੇ ਪਿਆਰ ਮੁਹੱਬਤ ਵੰਡੋ ਜਿੱਥੇ ਵੀ ਜਾਓ। ਇਹ ਨਹੀਂ ਕਹਿਣਾ ਚਾਹੀਦਾ ਭਾਈ ਜੀ ਮੈਂ ਬਹੁਤ ਵੱਡਾ ਸੈਲਫੀ ਨਹੀਂ ਲੈਣ ਦਿਆਂਗਾ ਜਾਂ ਵੀਡੀਓ ਨਹੀਂ ਬਣਾ ਦਿਆਂਗਾ, ਇਹ ਗਲਤ ਗੱਲ ਹੈ ਜਨਾਬ। ਤੇ ਅਗਲੇ ਦਾ ਵੀ ਦਿਲ ਆਜ਼ਾਰੀ ਬੜੀ ਹੁੰਦੀ ਹੈ, ਕਾਫੀ ਲੋਕਾਂ ਦੀ ਦਿਲ ਆਜ਼ਾਰੀ ਕਾਫੀ ਹੋਈ ਹੈ ਇੱਥੇ ਯੂਕੇ ਦੇ ਅੰਦਰ। ਤੇ ਇਹੀ ਮੈਸੇਜ ਹੈ ਮੇਰਾ ਭਾਈ ਮੁਬਸ਼ਰ ਤੇ ਜ਼ੈਨ ਭਾਈ, ਪਿਆਰ ਮੁਹੱਬਤ ਵੰਡੋ, ਪਿਆਰ ਮੁਹੱਬਤ ਵੰਡਣ ਨਾਲ ਵੱਧਦੀ ਹੈ ਘਟਦੀ ਨਹੀਂ। ਜ਼ਬਰਦਸਤ ਜੀ, ਜ਼ਬਰਦਸਤ, ਸ਼ੁਕਰੀਆ ਜਨਾਬ। ਬਹੁਤ ਸ਼ੁਕਰੀਆ ਜਨਾਬ ਆਬਦ ਭਾਈ, ਤੁਸੀਂ ਬੁਲਾਇਆ ਮੈਨੂੰ, ਟਾਈਮ ਦਿੱਤਾ ਜਨਾਬ, ਤੇ ਬੰਦਾ ਦੇਸੀ ਤੇ ਹਰ ਟਾਈਮ ਹਾਜ਼ਰ। ਤੇ ਠੀਕ ਹੈ ਜੀ, ਮੈਨੂੰ ਦਿਓ ਇਜਾਜ਼ਤ, ਸ਼ੁਕਰੀਆ, ਇਨਸ਼ਾਅੱਲਾ ਮੁਲਾਕਾਤ ਹੁੰਦੀ ਰਹੇ। ਠੀਕ ਹੈ ਜੀ, ਅੱਜ ਦੀ ਵੀਡੀਓ ਉਮੀਦ ਹੈ ਤੁਹਾਨੂੰ ਪਸੰਦ ਆਈ ਹੋਗੀ। ਦੇਸੀ ਭਾਈ ਜਨਾਬ ਆਏ ਨੂੰ ਉਹਨਾਂ ਦਾ ਸ਼ੁਕਰੀਆ, ਉਹਨਾਂ ਦਾ ਵੀ ਅੱਛਾ ਮੈਸੇਜ ਸੀ, ਅਤੇ ਮੇਰਾ ਵੀ ਇਹੋ ਮੈਸੇਜ ਹੈ ਕਿ ਮੁਹੱਬਤਾਂ ਵੰਡੋ, ਅਤੇ ਥੋੜ੍ਹਾ ਜਿਹਾ ਟਾਈਮ ਅਗਰ ਕਿਸੇ ਨੂੰ ਦੇ ਦਿਓਗੇ ਤਾਂ ਉਹਦਾ ਦਿਲ ਆਜ਼ਾਰੀ ਨਹੀਂ ਹੋਏਗੀ, ਠੀਕ ਹੈ, ਤੁਹਾਡਾ ਕੋਈ ਨੁਕਸਾਨ ਨਹੀਂ ਹੋਏਗਾ। ਅਤੇ ਸਾਰੇ ਬੰਦੇ ਇੱਕ ਜਿਹੇ ਨਹੀਂ ਹੁੰਦੇ, ਅਤੇ ਤੁਸੀਂ ਜਨਾਬ ਲਈ ਕੋਸ਼ਿਸ਼ ਇਹ ਕਰੋ ਕਿ ਕਿਸੇ ਦਾ ਦਿਲ ਨਾ ਟੁੱਟੇ, ਅਤੇ ਪਿਆਰ ਮੁਹੱਬਤ ਨਾਲ ਰਹੋ, ਅਤੇ ਪੈਸਾ ਜਿਹੜਾ ਨਾ ਉਹ ਆਉਣੀ ਜਾਣੀ ਚੀਜ਼ ਹੈ, ਸਭ ਨੂੰ ਅੱਛੀ ਚੀਜ਼ ਹੈ ਕਿ ਖਲੂਸ, ਪਿਆਰ, ਮੁਹੱਬਤ ਇਹਦੇ ਨਾਲ ਮਿਲੋ। ਅਤੇ ਉਮੀਦ ਹੈ ਤੁਹਾਨੂੰ ਇੰਟਰਵਿਊ ਪਸੰਦ ਆਇਆ ਹੋਏਗਾ, ਅਤੇ ਅਸੀਂ ਦੇਸੀ ਭਾਈ ਨੂੰ ਸ਼ੁਕਰੀਆ ਅਦਾ ਕਰਨੇ ਜਿਹਨਾਂ ਟਾਈਮ ਦਿੱਤਾ ਸਾਡੇ ਕੋਲ ਆਏ, ਅਤੇ ਜਨਾਬ ਤੁਸੀਂ ਖੁਸ਼ ਰਹੋ ਅਤੇ ਹੱਸਦੇ ਵਸਦੇ ਰਹੋ। ਸ਼ੁਕਰੀਆ।